हाँ जी, गुड मॉर्निंग सारे ने, सत श्रीकाल ते वेलकम है थोड़ा अपने यूट्यूब चैनल पे। अज काफ़ी दिन आपको दर्शन दे रहे हैं, बिकॉज कुछ है नहीं सी यार कंटेंट को पाने, बिना कंटेंट तो ब्लॉग पाना मैं अच्छा नहीं लगता है। एवं आप वागू ना मतलब बेली गल् मार के उ ब्लॉग में पूरा कर दू, मतलब नहीं है। तो अज अपने घर च खुशी का माहौल है, थोड़ा पता है भी उधर मैं ब्लॉग पाया सी, साढ़े घर बेबी आएगा छोटा जहा है ना, तो हूँ सवा महीना हो चलिया उन्हें आए नूं, तो हूँ भोज भरया जाऊगा, तो अज भोज की रस्म आ गई है ना, आप मिलेंगे थोड़ा उधर ही, ठीक है जी। इन्हें चाह पानी पीनी है, बिकॉज मेरा वर्त है ना, चाह पी सिर्फ चाह चाह पीनी है जी, मैं उन्ना टाइम खाना नहीं खाना है ना, लग रही है सत्त हो गई सौगना हो गई है, तो वो अपने लड़ अन्न बन के रख दें मतलब दाने, प्रसाद अपना रेडी हो चुका है, पूरियां बनानियां ने गियां, रोटी बनानी है, आप शुरू कर दें। अपनी तैयारी हो चुकी है, मतलब सब्जी बन चुकी है, प्रसाद बन चुके है, फुलके बन चुके ने गे, उधर भोज की भी तैयारी हो चुकी है, थोड़ा टाइम तक आप दिखा मत्था टेकना गा, बंदे भी अपने तैयार ने, मत्थे वाले अपने बंदे पूरे हो गए, क्या रहने ना, एक ना एक बिंदर रह गया हरे। अच्छा किन्ने होंदे ने गे च, सात, एक सात करांगे। अच्छा पांच दा पाव नु शामिल करके दो पांच रखांगे ना। अच्छा जी चलो मिलते हैं फिर तुम्हें। ते हो गया अपना समान, नन्ने दा सूट हो गया, ठीक है जी, बिट्टी दा सूट हो गया, ते कण हो गए, ते होम दवाउण दे लई है ना हो गया, अग्नि हो गई, ते चिराग हो गया अपने, दुब हो गई है ना, प्रसाद हो गया रोटी, तो उधर कड़ाह प्रसाद हो गया, ये अपना मत्था टकाउणगे हुण, ये बस अपने बंदे पूरे हो जाने, किन्ने मम्मी सत्त है ना, किन्ने हाँ सत्त कर रहे हैं, तो सारे जणे नूं आ जाण, तो फिर आप मत्था टेकदे आ, देसी घी हो गया, तो तैयारी है हुण तकरीबन सारी। एक बारी कुड़ियों वास्ते पाउण गया, फिर दीदी पीस कट कर लेंदे आ इहदे तां, आ साडियां कुड़ियों वास्ते रख दो, लिफाफे वाली देवां जड़ा कड़ाही नूं लग्या रह गया मम्मी दा, इहदा मतलब भोजपुर तो पहला जिहड़ी जो होंदी है जच्चा होंदी है, मेकअप नहीं कर सकदी, हुण मेकअप कर सकदी है, है मम्मी इहदा मतलब हुण मेकअप कर सकदी है, ठीक है पारा चूड़ी भी पारा दो कढ के पारा दो, अच्छा
देख देखा परोसियां नूं किवें टुट के डिगियां नेगियां। ये सारे चाहिए थे हैं ले पाला मूँह च सारा ही पैजूगा। हाँ यहाँ ही तो भोज भरिया गा कद्दू जी का। नोजियां लग गई गंदू जी न्योन्यू एक लाली शुकू एक लाली मेरे पुत्रे। अरे वाह नन्ने जे तेन हसा गया तो तेरी वीडियो बिच पे। अच्छा ये भी आम आदमी है। तू की है बस करे कर सची फिर कर कल घीसी कराती मन बेजती तू तो कल ही कह गल तू हूं कहता भी कालिया ची मैं कालिया ची ना तू है तेन पहली गल तो तेरा परना ही दस रहा भी तू कालिया की नहीं असि आम आदमी पार्टी की नहीं कराती के नहीं घीसी मशीन ला दे सेट नहीं है ताही मैं कहा मशीन ला के जिथे इतने रह जूगा उस तरह ला दी एक बार गंजा जहा कर दे मैं फड़ के रखा वो ना हो आदे अबड़ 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 पुत्र आ फड़ो आ फड़ो चलू रामा फड़ो ओए आ फड़ो आदे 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 आलो आपा बुधवार नूं इहदे नन्ने दे बाल कटवाउणे सीगे बट अज संडे सीगा ते थोनू छुट्टी सीगी हां इस करके चल नन्ने दे अज बाल भी कट्टे गए मेरा पुत्त गंजा हो गया नन्ने। ओए आपा कित्ते चले हुण कित्ते चले आपा कोटने आ गंजा हो गया भाई गंजा गंजा हो गया अज सॉक्स ही रहन दमान नहीं सूजे पा दो इहदे चलिए फिर आपा ये देख नहीं रहा इधर नु नन्ने इधर पापा वाल देखो कार्टून च मस्त है नानियो नानियो किधर देख रहे हैं नाने इधर देखो इधर इधर नो मां मर जा गंजू ते आज मॉर्निंग दे ता उधर बिजी सी है ना दसिया सुन ਭੂਜ ਦਾ ਜਿਹੜੀ ਆਪਾਂ ਵੀਡੀਓ ਬਣਾਈ ਹੈਗੀ ਹੈ ਨਾ ਉਹ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਆ ਗਈ ਸੋ ਐਡਜਸਟਮੈਂਟ ਕਰ ਲਿਓ ਹੈ ਨਾ ਅਤੇ ਦੂਸਰੀ ਗੱਲ ਇਹ ਹੈਗੀ ਵੀ ਆਪਾਂ ਪਹਿਲਾਂ ਨੰਨੇ ਦਾ ਮੁੰਡਨ ਕਰਵਾਇਆ ਅੱਜ ਕਿਉਂਕਿ ਇਹਦੇ ਵਾਲ ਤੁਸੀਂ ਨੇ ਸਾਰਿਆਂ ਨੇ ਦੇਖੇ ਹੋਣਗੇ ਵੀਡੀਓਜ਼ ਦੇ ਵਿੱਚ ਵੀ ਨਾ ਇੱਕ ਤਾਂ ਸੀਗੇ ਬਰਾਊਨੀ ਇਹਦੇ ਵਾਲ ਹੈ ਨਾ ਉੱਪਰੋਂ ਸੀਗੇ ਮਤਲਬ ਬਹੁਤ ਘੱਟ ਸੀਗੇ ਸੋ ਹੁਣ ਵਿਚਾਰਾ ਟਕਲਾ ਨਿਕਲ ਗਿਆ ਅਤੇ ਅੱਜ ਮੈਂ ਛੁੱਟੀ ਸੀਗੀ ਅਤੇ ਛੋਟਾ ਰੀਜ਼ਨ ਹੋਰ ਵੀ ਸੀ ਬਟ ਆਪਾਂ ਸ਼ੇਅਰ ਨਹੀਂ ਕਰਨਾ ਮੂੰਹ ਦੇ ਕਹੇ 'ਤੇ ਕਹਿੰਦੇ ਸੀਗਰੇਟ ਰੱਖ ਲਓ ਅਤੇ ਖਾਣ ਦਾ ਬਾਹਰ ਦਾ ਪ੍ਰੋਗਰਾਮ ਬਣ ਗਿਆ ਅੱਜ ਵੈਸੇ ਮੰਮਾ ਨੇ ਅੱਜ ਸਾਗ ਬਣਾਇਆ ਸੀ ਘਰੇ ਸਾਗ ਮੈਨੂੰ ਬਹੁਤ ਪਸੰਦ ਆ ਉਹ ਵੀ ਖਾਵਾਂਗੇ ਪਰ ਕੁਛ ਸਪੈਸ਼ਲ ਓਕੇਜ਼ਨ ਹੋਣ ਕਰਕੇ ਬਾਹਰ ਜਾਣਾ ਦੀ ਪਲੈਨਿੰਗ ਬਣੀ ਅੱਜ ਅਤੇ ਬਾਕੀ ਆਮ ਆਦਮੀ ਪਾਰਟੀ ਦੇ ਜਿੱਤਣ ਦੀ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਆ ਅਤੇ ਜਿਹਨਾਂ ਜਿਹਨਾਂ ਨੂੰ ਖੁਸ਼ੀ ਹੋਈ ਆ ਮੈਸੇਜ ਜ਼ਰੂਰ ਕਰ ਦਿਓ ਕਮੈਂਟ ਕਰ ਦਿਓ ਹੈ ਨਾ ਤਾਂ ਜਿਹੜੀ ਮੇਰੀ ਖੁਸ਼ੀ ਆ ਥੋੜ੍ਹੀ ਜਿਹੀ ਹੋਰ ਦੁੱਗਣੀ ਹੋ ਜਾਊਗੀ ਕਿਉਂਕਿ ਬਈ ਆਪਾਂ ਤਾਂ ਭਗਵੰਤ ਮਾਨ ਦੇ ਫੈਨ ਆ ਹੈ ਨਾ ਅਤੇ ਬਾਕੀ ਤੁਸੀਂ ਕਰਿਓ ਕਮੈਂਟ ਵੀ ਕਿਹੜੇ ਕਿਹੜੇ ਫੈਨ ਨੇਗੇ ਅਤੇ ਮਿਲਦੇ ਫਿਰ ਆਪਾਂ ਹੈ ਨਾ ਉੱਥੇ ਪਹੁੰਚ ਕੇ ਆਮ ਆ ਬਿਗੈਸਟ ਫੈਨ ਆਫ ਦਿਸ ਮੈਨ ਕੀ ਹਾਲ ਹੈ ਸਾਰਿਆਂ ਦੇ ਠੀਕ ਹੋ ਮੈਨੂੰ ਤਾਂ ਬੋਲਣ ਨਹੀਂ ਦਿੰਦੀ ਕਿਹਨੂੰ ਤੂੰ ਆਪੇ ਬੋਲੀ ਜਾਂਦਾ ਜਦ ਵੀ ਮੈਂ ਤੁਹਾਡੇ ਵੱਲ ਕੈਮਰਾ ਸਪੈਸ਼ਲ ਘੁਮਾਇਆ ਵੀ ਭਾਈ ਬੋਲ ਪਿਆ ਕਰ ਮੁੰਡਿਆ ਬੋਲ ਪਿਆ ਕਰ ਮੈਨੂੰ ਵੈਸੇ ਈਵਨਿੰਗ ਟਾਈਮ ਦਾ ਜਿਹੜਾ ਹੁੰਦਾ ਮਤਲਬ ਸਫ਼ਰ ਹੁੰਦਾ ਨਾ ਰਾਤ ਦਾ ਮੈਨੂੰ ਘੈਂਟ ਬੜਾ ਲੱਗਦਾ ਹੈ ਨਾ ਲਾਈਟਾਂ ਸ਼ਾਂਤ ਮਾਹੌਲ
ਤੇ ਹੁਣ ਆਪਾਂ ਕਿੱਥੇ ਜਾ ਗਏ ਮੂੰ ਸਰੰਦ ਪਹੁੰਚ ਗਏ ਬਾਕੀ ਸੋਚ ਕੀ ਰਹੋਗੇ ਤੁਸੀਂ ਸੋਚ ਕੀ ਰਹੇ ਹੋ ਜ਼ਿੰਦਗੀ ਦੇ ਹਾਲਾਤਾਂ ਬਾਰੇ ਸੋਚ ਰਹੇ ਹਾਂ ਕਿਉਂਕਿ ਕੁਝ ਹਾਲਾਤ ਨਾਲ ਚੱਲ ਰਹੇ ਨੇ ਕੁਝ ਹਾਲਾਤ ਇਸ ਵਕਤ ਖਿਲਾਫ ਚੱਲ ਰਹੇ ਨੇ ਖਿਲਾਫ ਨੂੰ ਕੀ ਰਿਹਾ ਖਿਲਾਫ ਜ਼ਿਆਦਾ ਚੱਲ ਰਹੇ ਨੇ ਨਾਲ ਘੱਟ ਚੱਲ ਰਹੇ ਨੇ ਇਹ ਨਾ ਜ਼ਿੰਦਗੀ 'ਚ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਕੈਮਰੇ 'ਤੇ ਬਿਆਨ ਨਹੀਂ ਕਰ ਸਕਦੇ ਹੈ ਨਾ ਕੁਛ ਵਲੌਗਰਸ ਨੇ ਇੱਕ ਲਾਈਨ ਨੇ ਨਾ ਕਿਸੇ ਨੇ ਇੱਕ ਲਾਈਨ ਲਿਖੀ ਸੀ ਅਸੀਂ ਜਦੋਂ ਕਾਲਜ ਟਾਈਮ ਪੜ੍ਹਦੇ ਸੀ ਅੰਕਿਤ ਸਾਈ ਰਾਜ ਮੁੰਡਾ ਪਟਿਆਲੇ ਦਾ ਬ੍ਰਦਰ ਉਹ ਗਾਉਂਦਾ ਵੀ ਉਹਨੇ ਲਿਖੀ ਸੀ ਕਹਿੰਦਾ ਕੁਝ ਗੱਲਾਂ ਹੁੰਦੀਆਂ ਜੋ ਦੱਸੀਆਂ ਨਹੀਂ ਜਾਂਦੀਆਂ ਕੁਝ ਗੱਲਾਂ ਹੁੰਦੀਆਂ ਜੋ ਬੋਲੀਆਂ ਨਹੀਂ ਜਾਂਦੀਆਂ ਦੋ ਕੇ ਲਾਈਨਾਂ ਯਾਦ ਨੇ ਉਹਦੀ ਉਹਨੇ ਸੋਹਣਾ ਗਾਇਆ ਕੁਝ ਗੱਲਾਂ ਹੁੰਦੀਆਂ ਜੋ ਬੋਲੀਆਂ ਨਹੀਂ ਜਾਂਦੀਆਂ ਹਾਂ ਮਤਲਬ ਕਾਫੀ ਸੀ ਕਿ ਕੁਝ ਗੱਲਾਂ ਹੁੰਦੀਆਂ ਜੋ ਇਹ ਤਾਂ ਮੇਰੀ ਲਾਈਨ ਆ ਵੀ ਕੁਝ ਗੱਲਾਂ ਹੁੰਦੀਆਂ ਜੋ ਬੋਲੀਆਂ ਨਹੀਂ ਜਾਂਦੀਆਂ ਬੋਲੀਆਂ ਵੀ ਨਹੀਂ ਜਾਂਦੀਆਂ ਕੁਝ ਚੀਜ਼ਾਂ ਇਹੋ ਜਿਹੀਆਂ ਪਤਾ ਕੀ ਚੀਜ਼ ਹੁੰਦੇ ਜਿਵੇਂ ਹੁਣ ਕੁਛ ਫਿਲਮ ਇੰਡਸਟਰੀ ਦੇ ਵੀ ਹੋਣਗੇ ਜਾਂ ਆਪਣੇ ਵਰਗੇ ਛੋਟੇ ਮੋਟੇ ਲੋਕ ਵੀ ਨੇ ਹੈ ਨਾ ਜਿਹੜੇ ਸਟਰਗਲ ਕਰ ਰਹੇ ਹਾਂ ਲਾਈਫ ਦੇ ਵਿੱਚ ਹੈ ਨਾ ਅਤੇ ਇਹ ਹੁੰਦਾ ਗਾ ਵੀ ਬਹੁਤ ਕੁਛ ਚੱਲ ਰਿਹਾ ਅੰਦਰ ਲਾਈਫ ਦੇ ਵਿੱਚ ਪਰ ਔਨ ਕੈਮਰਾ ਆਪਾਂ ਉਹ ਕਿਸੇ ਨੇ ਸ਼ੇਅਰ ਨਹੀਂ ਕਰ ਸਕਦੇ ਹੈਗੇ ਹੈ ਨਾ ਅਤੇ ਫਿਰ ਵੀ ਸਮਾਈਲ ਕਰਕੇ ਸਾਰਾ ਕੁਛ ਵੀ ਯਾਰ ਓਕੇ ਆ ਫਨ ਆ ਠੀਕ ਆ ਬਸ ਹੈ ਨਾ ਬਹੁਤ ਜ਼ਰੂਰੀ ਹੁੰਦਾ ਹੈ ਬਾਪ ਦਾ ਸਿਰ ਤੇ ਹੋਣਾ ਅਦਰਵਾਈਜ਼ ਬੜੀ ਔਖੀ ਹੈ ਫਤਿਹ ਕੀ ਖਾਣਾ ਬਹੁਤ ਸੋਹਣਾ ਬਣਿਆ ਹੋਇਆ ਨਾ ਮੈਂ ਪਟਿਆਲੇ ਵਾਲੀ ਵਾਲੀ ਬ੍ਰਾਂਚ ਦੇ ਵਿੱਚ ਗਈ ਹੋਈ ਹਾਂ ਜੱਗੀਜ਼ ਦੇ ਅਤੇ ਇੱਥੇ ਆਪਾਂ ਪਹਿਲੀ ਵਾਰ ਆ ਰਹੇ ਹਾਂਗੇ ਵਿਜ਼ਿਟ ਕਰਿਓ ਮੇਨ ਤਾਂ ਲੋਕੇਸ਼ਨ ਦਾ ਮੈਨੂੰ ਬੜਾ ਸੋਹਣਾ ਲੱਗਿਆ ਲੋਕੇਸ਼ਨ ਬੜੀ ਸੋਹਣੀ ਹੈ ਨਾ ਮੈਂ ਹਾਂਜੀ ਸਰ ਜੀ ਆਪਾਂ ਨੇ ਕੀ ਖਾਣਾ ਗਾ ਦੇਖ ਲੈ ਇਹ ਇਹ ਆਹ ਕੰਮ ਲੱਗਿਆ ਹੋਇਆ ਗਾ ਕੱਦੂ ਜਿਹਾ ਹਾਂ ਹੁਣ ਕੀ ਚਾਹੀਦਾ ਤੇ ਹੁਣ ਆਪਾਂ ਫਾਈਨਲੀ ਚੱਲੇ ਘਰੇ ਹੈ ਨਾ ਘਰੇ ਚੱਲੇ ਜਲਦੀ ਜਲਦੀ ਚਿੱਤਰ ਖਾਵਾਂਗੇ ਕਿਉਂਕਿ ਮੰਮਾ ਨੇ ਕਿਹਾ ਸੀ ਵੀ 8 ਵਜੇ ਤੱਕ ਨਾ ਘਰੇ ਆ ਜਾਓ ਤੁਹਾਨੂੰ ਪਤਾ ਹੀ ਆ ਮੰਮਾ ਨੂੰ ਸਾਰੀਆਂ ਟੈਨਸ਼ਨ ਹੁੰਦੀ ਵਾ ਨਾ ਵੀ ਪਹੁੰਚੇ ਨਹੀਂ ਹੈਗੇ ਤਾਂ ਉਹ ਕਹਿੰਦੇ ਸੀ ਟਾਈਮ ਨਾਲ ਜਾਓ ਤਾਂ ਟਾਈਮ ਨਾਲ ਘਰੇ ਆ ਜਾਓ ਅਤੇ ਹੁਣ ਆਪਾਂ ਖਾਣਾ ਦਾਣਾ ਖਾ ਲਿਆ ਤੇ ਫਾਈਨਲੀ ਆਪਾਂ ਹੁਣ ਚੱਲੇ ਘਰੇ ਮੱਕੀ ਦੀ ਰੋਟੀ ਵੀ ਖਾਣੀ ਤੇ ਕਿਉਂਕਿ ਮੱਕੀ ਦੀ ਰੋਟੀ ਖਾਣੀ ਹੈਗੀ ਸਾਗ ਨਾਲ ਅਮਰ ਨੂੰ ਵੀ ਪਸੰਦ ਆ ਤੇ ਮੈਨੂੰ ਵੀ ਪਸੰਦ ਆ ਤੇ ਅੱਗਿਓ ਨੰਨੇ ਨੂੰ ਵੀ ਪਸੰਦ ਆ ਮੱਕੀ ਦੀ ਰੋਟੀ ਹੈ ਨਾ ਮੰਮਾ ਬਣਾਉਂਦੇ ਵਧੀਆ ਨੇਗੇ ਉਹ ਉੱਪਰੀ ਤਵੇ ਦੇ ਉੱਪਰੀ ਸੇਕ ਕੇ ਉੱਤੇ ਘੀ ਲਾ ਕੇ ਬਣਾਉਂਦੇ ਨੇ ਪਰੌਂਠਿਆਂ ਵਾਂਗ ਅਤੇ ਵਧੀਆ ਬਣੀ ਹੁੰਦੀ ਹੈਗੀ ਸੋ ਹੁਣ ਆਪਾਂ ਚੱਲੇ ਹਾਂ ਜੀ ਘਰੇ ਠੀਕ ਹੈ ਜੀ ਅਤੇ ਵੀਡੀਓ ਅੱਛੀ ਲੱਗੀ ਮਤਲਬ ਅੱਛੀ ਜ਼ਰੂਰ ਲੱਗੂਗੀ ਨੋ ਡਾਊਟ ਆਪਾਂ ਪੂਰੀ ਮਿਹਨਤ ਲਾਉਂਦੇ ਹਾਂ ਕਿਉਂਕਿ ਹੈ ਨਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਅਤੇ ਬਿਨਾਂ ਕੰਟੈਂਟ ਤੋਂ ਵੀਡੀਓ ਨਹੀਂ ਪਾਉਂਦੇ ਆਪਾਂ ਕੰਟੈਂਟ ਹੋਣਾ ਜ਼ਰੂਰੀ ਹੁੰਦਾ ਹੈ ਨਾ ਨਹੀਂ ਤਾਂ ਬੰਦਾ ਉਹੀ ਬੋਰ ਕਰਨ ਵਾਲੀਆਂ ਗੱਲਾਂ ਨਹੀਂ ਅਤੇ ਜਿਹੜੇ ਸਬਸਕ੍ਰਾਈਬਰ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ ਉਹ ਪਲੀਜ਼ ਚੈਨਲ ਨੂੰ ਸ਼ੇਅਰ ਕਰ ਦਿਓ ਫਰੈਂਡਸ ਦੇ ਨਾਲ ਹੈ ਨਾ ਅਤੇ ਏਅਰਫੋਨ ਫੜ ਕੇ ਸਬਸਕ੍ਰਾਈਬ ਕਰ ਦਿਆ ਕਰੋ ਹੈ ਨਾ ਅਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਪਹਿਲੀ ਵਾਰੀ ਵੀਡੀਓ ਨੂੰ ਦੇਖ ਰਹੇ ਨੇਗੇ ਹੈ ਨਾ ਤਾਂ ਬਾਕੀ ਸਬਸਕ੍ਰਾਈਬਰ ਦੀ ਤਰ੍ਹਾਂ ਉਹ ਵੀ ਪਲੀਜ਼ ਪਿਆਰ ਦੇਣ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਅਤੇ ਕਮੈਂਟ ਕਰਕੇ ਦੱਸਿਓ ਵਲੌਗ ਕਿੱਦਾਂ ਦਾ ਸੀ ਅਤੇ ਠੀਕ ਹੈ ਜੀ ਹੁਣ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦਾ ਜਿਹੜਾ ਆਨੰਦ ਮਾਣੋ ਹੈ ਨਾ ਫਾਈਨਲੀ ਕਹਿੰਦੇ ਹੁੰਦੇ ਨੇ ਕਿ ਆਪ ਆ ਗਈ ਨਾ ਆਪ ਆ ਗਈ ਹੁਣ ਤਾਂ ਹੁਣ ਆਜ਼ਾਦੀ ਮਾਣੋ ਸੋ ਠੀਕ ਹੈ ਜੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਵਲੌਗ ਦੇ ਨਾਲ ਤਦ ਤੱਕ ਸ਼ਬਾ ਖੈਰ ਗੁੱਡ ਨਾਈਟ